ਵੇਖ ਰਹੇ ਹੋ ਵਰਲਡ ਨਿਊਜ਼। ਮੈਂ ਹਾਂ ਭੁਲੇਂਦਰ ਸਿੰਘ ਵਿਰਮਾਨੀ ਤੇ ਮੈਂ ਹਾਂ ਮਨਵਿੰਦਰ ਕੌਰ। ਸਭ ਤੋਂ ਪਹਿਲਾਂ ਵੇਖ ਲੈਂਦੇ ਹਾਂ ਹੁਣ ਤੱਕ ਦੀਆਂ ਖਾਸ ਖਬਰਾਂ। ਅਮਰੀਕਾ ਤੋਂ 150 ਭਾਰਤੀ ਨਾਗਰਿਕਾਂ ਨੂੰ ਕੀਤਾ ਗਿਆ ਡਿਪੋਰਟ। ਨੌਜਵਾਨ ਏਜੰਟਾਂ ਦੇ ਚੱਕਰਾਂ ਵਿੱਚ ਫਸ ਕੇ ਲੱਖਾਂ ਰੁਪਏ ਖਰਚ ਕਰਕੇ ਗਲਤ ਤਰੀਕੇ ਨਾਲ ਪਹੁੰਚੇ ਸੀ ਅਮਰੀਕਾ। ਟੋਰਾਂਟੋ ਪੁਲਿਸ ਵੱਲੋਂ ਨਾਰਥ ਯਾਰਕ ਵਿੱਚ ਵਾਪਰੀ ਛੁਰੇਬਾਜ਼ੀ ਦੀ ਘਟਨਾ ਦੀ ਕੀਤੀ ਜਾ ਰਹੀ ਹੈ ਜਾਂਚ। ਪੀੜਤ ਵਿਅਕਤੀ ਤੇ ਤੇਜ਼ਧਾਰ ਹਥਿਆਰਾਂ ਨਾਲ ਕੀਤੇ ਗਏ ਸਨ ਵਾਰ। ontario ਵਿੱਚ ਫੋਰਡ ਸਰਕਾਰ ਵੱਲੋਂ ਨਵੇਂ ਸਕੂਲਾਂ ਦਾ ਨਿਰਮਾਣ ਕਰਨ ਅਤੇ ਫਿਰ ਪੁਰਾਣੇ ਸਕੂਲਾਂ ਨੂੰ ਅਪਗ੍ਰੇਡ ਕਰਨ ਲਈ $550 ਮਿਲੀਅਨ ਦਾ ਨਿਵੇਸ਼। ਚਾਈਲਡ ਕੇਅਰ ਸੈਂਟਰਸ ਦੀ ਵੀ ਬਦਲੇਗੀ ਨੁਹਾਰ। ਅਤੇ ਆਸਟ੍ਰੇਲੀਆ ਦੇ ਪਰਥ ਸ਼ਹਿਰ ਵਿੱਚ ਪੈਂਦੇ ਗੁਰਦੁਆਰਾ ਸਾਹਿਬ ਬੈਨੇਟ ਸਪ੍ਰਿੰਗਸ ਦੀ ਕਮੇਟੀ ਵੱਲੋਂ ਪੰਜਾਬ ਦੇ ਕਿਸਾਨਾਂ ਦੀ ਕੀਤੀ ਗਈ ਹਮਾਇਤ। ਵੱਖ-ਵੱਖ ਬੁਲਾਰਿਆਂ ਨੇ ਭਾਰਤ ਸਰਕਾਰ ਦੀ ਕੀਤੀ ਨਿਖੇਧੀ। ਧਿਆਨ ਕਰਦੇ ਹਾਂ ਬੁਲੇਟਿਨ ਦਾ ਆਗਾਜ਼। ਅਮਰੀਕਾ ਦੀ ਸਰਹੱਦ ਵਿੱਚ ਗਲਤ ਤਰੀਕੇ ਨਾਲ ਦਾਖਲ ਹੋਏ ਤਕਰੀਬਨ 150 ਭਾਰਤੀ ਨਾਗਰਿਕ ਅਮਰੀਕਾ ਵੱਲੋਂ ਡਿਪੋਰਟ ਕਰ ਦਿੱਤੇ ਗਏ ਨੇ। ਇਹ ਭਾਰਤੀ ਨਾਗਰਿਕ ਬੀਤੇ ਦਿਨੀ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਰਾਜਸੰਸੀ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚੇ। ਗੌਰਤਲਬ ਹੈ ਕਿ ਇਹ ਉਡਾਣ ਹੁਣ ਤੱਕ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਭਾਰਤੀਆਂ, ਖਾਸ ਤੌਰ ਤੇ ਪੰਜਾਬੀਆਂ ਨੂੰ ਲੈ ਕੇ ਆਉਣ ਵਾਲੀ 5ਵੀਂ ਉਡਾਣ ਹੈ। ਏਅਰਪੋਰਟ ਤੇ ਪਹੁੰਚਣ ਤੇ ਜਿੱਥੇ ਇਹ ਲੋਕ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਭਾਵੁਕ ਹੁੰਦੇ ਹੋਏ ਵਿਖਾਈ ਦਿੱਤੇ ਨੇ, ਉੱਥੇ ਹੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਏਜੰਟਾਂ ਦੇ ਚੱਕਰਾਂ ਵਿੱਚ ਫਸ ਕੇ ਕਿਸੇ ਨੂੰ ਬਾਹਰ ਵਿਦੇਸ਼ਾਂ ਵੱਲ ਰੁਖ ਨਹੀਂ ਕਰਨਾ ਚਾਹੀਦਾ। ਖਾਸ ਗੱਲ ਇਹ ਵੀ ਹੈ ਕਿ ਇਹਨਾਂ ਸਭ ਲੋਕਾਂ ਨੇ ਵਿਦੇਸ਼ ਜਾ ਕੇ ਵਸਣ ਦੇ ਸੁਪਨੇ ਤਾਂ ਜ਼ਰੂਰ ਵੇਖਿਆ ਤੇ ਫਿਰ ਲੱਖਾਂ ਰੁਪਏ ਖਰਚ ਵੀ ਕੀਤੇ, ਪਰ ਫਿਰ ਵੀ ਇਹਨਾਂ ਨੂੰ ਜੇਲ੍ਹਾਂ ਕੱਟ ਕੇ ਹੀ ਵਾਪਸ ਭਾਰਤ ਆਉਣਾ ਪਿਆ। ਮੇਰਾ ਭਤੀਜਾ ਗਿਆ, ਮਤਲਬ ਵੀ 2 ਨੰਬਰ 'ਚ ਗਿਆ ਸੀ ਤੇ ਮਤਲਬ ਏਜੰਟ ਨੇ ਜਿਸ ਨੇ ਭੇਜਿਆ ਉਸਨੇ, ਉਹਦਾ ਬੇਟਾ ਸੀ ਅੱਗੇ, ਉਹਨੇ ਕਿਹਾ ਵੀ ਕੋਈ ਗੱਲ ਨਹੀਂ ਇੱਥੋਂ ਚਲੇ ਜਾ ਕੇ ਤੇ ਅੱਗੇ ਜਾ ਕੇ ਸੈੱਟ ਹੋ ਜਾਣਗੇ, ਕੋਈ ਗੱਲ ਨਹੀਂ। ਕਿੰਨੇ ਪੈਸੇ ਲੱਗੇ? ਅਸੀਂ 50 ਲੱਖ ਦੇ ਥੱਲੇ ਆਏ ਹਾਂ। 50 ਲੱਖ ਰੁਪਏ ਪੈਲੀ ਵੇਚ ਕੇ ਅਸੀਂ ਤੇ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਆਪਣੇ ਬੱਚੇ ਨੂੰ ਭੇਜਿਆ ਤੇ ਸਾਨੂੰ ਕੁਛ ਹਾਸਲ ਨਹੀਂ ਹੋਇਆ। ਕੈਂਪ ਦੇ ਵਿੱਚ ਰਿਹਾ ਜੀ, ਮੁਸ਼ਕਲਾਂ ਤੇ ਬਹੁਤ ਬੱਚੇ ਨੂੰ ਆਈਆਂ। ਸਾਨੂੰ ਇਹੋ ਖੁਸ਼ੀ ਆ ਵੀ ਸਾਡਾ ਬੇਟਾ ਮਤਲਬ ਹਰੀ ਕੈਮ ਆਪਣੇ ਘਰ ਆ ਗਿਆ। ਕੋਈ ਨਾ ਇਸ ਤਰ੍ਹਾਂ ਭੇਜੇ ਆਪਣੇ ਬੱਚੇ ਨੂੰ, ਅੱਜ ਤੱਕ ਇਹੋ ਜੀ ਗਲਤੀ ਕੋਈ ਨਾ ਖਾਏ। ਅਸੀਂ ਤੇ ਇਹੋ ਕਹਿੰਦੇ ਹਾਂ, ਹੱਥ ਜੋੜ ਕੇ ਸਾਡੀ ਰਿਕੁਐਸਟ ਆ ਕਿ ਮਤਲਬ ਕੋਈ ਆਪਣੇ ਬੱਚੇ ਨੂੰ ਇਸ ਤਰ੍ਹਾਂ ਦੇ ਕੋਈ 2 ਨੰਬਰ ਦੇ ਵਿੱਚ ਬੱਚਾ ना भेजे। मैं अक्षय कुमार गुल्लरपुर का रहने वाला हूँ। मेरे एजेंट ने मुझे कहा तुझे 1 नंबर पे भेज दूंगा। पहले तो उसने रशिया भेजा जी रहने के लिए, कहा तो वहाँ पर पहले टूरिस्ट जा, फिर तुझे आगे भेजूंगा। फिर उसने मुझे मैक्सिको भेजा। मैक्सिको एयरपोर्ट पे आया, एयरपोर्ट पे पुलिस वालों ने पकड़ लिया वहीं पर ही, कहा तेरा डुप्लीकेट वीज़ा है। उसके बाद मुझे इंग्लिश नहीं आती ना स्पेनिश आती, मैंने उससे बात नहीं की। फिर मुझे उन्होंने पहले 17 दिन एयरपोर्ट पे रखा, उसके बाद मुझे इमिग्रेशन में लेकर गए वो। फिर मैं इमिग्रेशन में रहा, वहाँ पर मुझे कोई लेने नहीं आया 6-7 महीने। ना मेरी एजेंट से बात होती थी, घर वालों से भी कम बात होती थी। वहाँ पर महीने में 1 बार बात होती, ज़्यादा बार नहीं होती थी। उसके बाद मुझे वहाँ से मैं निकला, मुझे वहाँ पर कोई बंदा लेने आया था। मुझे पहले तो बीच में कहीं और रखा उन्होंने, खाने पीने का भी अच्छा नहीं दे रहे थे वो। उसके बाद मुझे वहाँ पर बॉर्डर के पास लेकर आए, मुझे कहा बॉर्डर क्रॉस कर। मैंने कहा मैं नहीं करूँगा। उसके बाद उन्होंने बंदूक दिखाई, कहा बॉर्डर क्रॉस कर वरना तुझे मार देंगे। उन्होंने मारा भी था वहाँ पर मुझे। उसके बाद बॉर्डर क्रॉस क्रैश कर, मेरे एजेंट से बात नहीं हुई थी। 25 लाख दिए थे एजेंट को। कार्रवाई चाहते हैं उसके, वो अपने उसमें नहीं रहता, गांव में नहीं रहता, वो पता नहीं कहाँ है। पैली बेच के 4 कनाला तो उन्होंने भेजा है। उस तो बाद फिर आंदा भी 50 लाख रुपया लगा। मैं भी चल जा, फिर असीं करना काम एक दिन भी नहीं किया। उत्थे कैंप च रहा हाँ 2 पौने 2 साल। मैं गया था एजेंट की गलती से सर। एजेंट ने मेरे को बोला था कि मैं आपको 1 नंबर का वीज़ा दिलाऊंगा। इसको साथ उन्होंने मेरे साथ धोखा किया भाई। धोखे से मेरे को वहाँ भेज के मतलब किडनैप वाला सीन करके ये उन्होंने मेरे को आगे टॉर्चर करा कि आगे चलो ऐसे। तो ऐसे करते करते उन्होंने हमारे को बॉर्डर क्रॉस करा देते हैं। ऐसे जो भी यहाँ पे आ रहा है वो सबके साथ सेम स्टोरी है, सबको एक ही स्टोरी है। कितने पैसे लगा के गए थे, क्या किया था, कहाँ से इकट्ठे किए थे सर फैमिली गरीब है सर, थोड़े बहुत इधर उधर से उठा के किया पैसा, वो पैसा लगाया था सर। कैसे नाम तो बोले ना आप। एजेंट है मेरा जी प्रवीण जी नाम है जी, हरियाणा का रहने वाला है, संध का जी। मैं चाहता हूँ जी कार्रवाई हुई थोड़ी। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕਰੋਨਾ ਮਹਾਮਾਰੀ ਦਾ ਜਿਹੜਾ ਪ੍ਰਕੋਪ ਹੈ ਪੂਰੇ ਸੰਸਾਰ 'ਚ ਚੱਲ ਰਿਹਾ ਔਰ ਸਾਰੇ ਕੰਟਰੀ ਆਪਣੇ ਆਪਣੇ ਤੌਰ ਤੇ ਜਿਹੜਾ ਵਾ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਸਾਡੀ ਡਿਊਟੀ ਜੀ ਐਸਟੀਐਮ ਅਜਨਾਲਾ ਸਾਹਿਬ ਵੱਲੋਂ ਲੱਗੀ ਹੈ ਜੀ। ਸਾਡੇ ਮਾਣਯੋਗ ਦੀਪਕ ਭਾਟੀਆ ਜੀ ਐਸਟੀਐਮ ਅਜਨਾਲਾ, ਉਹਨਾਂ ਨੇ ਮੈਨੂੰ ਇੱਥੇ ਭੇਜਿਆ ਜੀ। ਈਵਨ ਸਾਡੀਆਂ ਡਿਊਟੀਜ਼ ਲੱਗਦੀਆਂ ਰਹਿੰਦੀਆਂ ਸਾਰੇ ਸਟਾਫ ਦੀਆਂ। ਅੱਜ ਦੀ ਜਿਹੜੀ ਫਲਾਈਟ ਸੀ ਉਹ ਥੋੜ੍ਹੀ ਵਿਲੱਖਣ ਸੀ। ਉਹ ਬੁਲਗਾਰੀਆ ਦੇ US ਜਿਹੜੇ ਬੰਦੇ ਜਾਂਦੇ ਆ ਜੀ ਆਪਣਾ 2 ਨੰਬਰ 'ਚ ਕਹਿ ਲਓ ਜਾਂ ਗਲਤ ਰਸਤੇ ਤਾਂ ਨਹੀਂ, ਉਹ ਕੋਈ 2 ਸਾਲ ਦੀ ਕੈਦ ਕੱਟ ਕੇ ਆਇਆ, ਕੋਈ 3 ਸਾਲ ਦੀ ਕੈਦ ਕੱਟ ਕੇ ਆਇਆ, ਕੋਈ 5 ਸਾਲ ਦੀ ਕੈਦ ਕੱਟ ਕੇ ਆਇਆ। ਅੱਜ ਉਹ ਸਾਰੇ ਨੌਜਵਾਨ ਜਿਹੜੇ ਆ ਨਾ ਜੀ ਉਹ ਇੱਥੇ ਪਹੁੰਚੇ ਆ
ਤੇ ਕੁਝ ਸਾਡੇ ਕੋਲ ਗੁਜਰਾਤ ਦੀਆਂ ਸਵਾਰੀਆਂ ਆ, ਕੁਝ ਗੁਜਰਾਤ ਦੇ ਰਹਿਣ ਵਾਲੇ ਆ, ਕੁਝ ਆਂਧਰਾ ਪ੍ਰਦੇਸ਼ ਦੇ ਰਹਿਣ ਵਾਲੇ ਆ। ਔਰ ਪ੍ਰਸ਼ਾਸਨ ਨੇ ਉਹਨਾਂ ਵਾਸਤੇ ਪ੍ਰਬੰਧ ਕੀਤਾ ਹੋਇਆ ਕਿ ਗੱਡੀਆਂ ਇਨੋਵਾ ਗੱਡੀਆਂ ਜਿਹੜੀਆਂ ਨਾ ਉਹਨਾਂ ਵਾਸਤੇ ਪ੍ਰਬੰਧ ਕਰਕੇ ਰੱਖਿਆ ਕਿ ਉਹਨਾਂ ਨੂੰ ਘਰ ਤੱਕ ਜਿਹੜਾ ਪੁੱਜਦਾ ਕਰ ਦਿੱਤਾ ਜਾਵੇਗਾ। ਅਮਰੀਕਾ ਵਿੱਚ ਇਸ ਸਮੇਂ ਰਾਸ਼ਟਰਪਤੀ ਅਹੁਦੇ ਲਈ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਗਰਮ ਹੈ। ਇਸ ਅਹੁਦੇ ਦੇ ਉਮੀਦਵਾਰ ਚੋਣ ਮੁਹਿੰਮ ਵਿੱਚ ਪੂਰਾ ਜ਼ੋਰ ਲਗਾਉਂਦੇ ਵਿਖਾਈ ਦੇ ਰਹੇ ਨੇ ਅਤੇ ਫਿਰ ਇਹਨਾਂ ਦੌਰਾਨ ਇਸ ਅਹੁਦੇ ਦੇ ਉਮੀਦਵਾਰਾਂ ਵਿਚਕਾਰ ਬਹਿਸ ਹੋਣਾ ਵੀ ਇੱਕ ਮਹੱਤਵਪੂਰਨ ਹਿੱਸਾ ਹੁੰਦਾ ਹੈ। ਕਈ ਵਾਰ ਬਹਿਸ ਦੌਰਾਨ ਰੁਕਾਵਟਾਂ ਪੈਦਾ ਹੋ ਜਾਂਦੀਆਂ ਨੇ, ਜਿਸ ਕਰਕੇ ਇਹ ਪ੍ਰਕਿਰਿਆ ਸਫਲ ਨਹੀਂ ਹੁੰਦੀ। ਪਰ ਹੁਣ ਰਾਸ਼ਟਰਪਤੀ ਦੇ ਬਹਿਸ ਬਾਰੇ ਕਮਿਸ਼ਨ ਨੇ ਇੱਕ ਫੈਸਲੇ ਵਿੱਚ ਐਲਾਨ ਕੀਤਾ ਹੈ। ਇਸ ਵਾਰ ਦੇ ਉਮੀਦਵਾਰ ਸਾਬਕਾ ਉਪ ਰਾਸ਼ਟਰਪਤੀ ਜੋ ਬਾਈਡਨ ਅਤੇ ਫਿਰ ਰਾਸ਼ਟਰਪਤੀ ਡੋਨਾਲਡ ਟਰੰਪ। ਅੰਦਾਜ਼ੇ ਕਿ ਵੀਰਵਾਰ ਰਾਤ ਨੂੰ ਦੂਜੀ ਅਤੇ ਫਿਰ ਅੰਤਮ ਰਾਸ਼ਟਰਪਤੀ ਬਹਿਸ ਦੇ ਕੁਝ ਹਿੱਸਿਆਂ ਦੌਰਾਨ ਆਪਣੇ ਮਾਈਕ੍ਰੋਫੋਨ ਬੰਦ ਕਰਵਾਉਣਗੇ। ਜੀ ਹਾਂ, ਇਹ ਫੈਸਲਾ ਨਿਯਮਾਂ ਵਿੱਚ ਤਬਦੀਲੀਆਂ ਬਾਰੇ ਵਿਚਾਰ ਵਟਾਂਦਰੇ ਲਈ ਕਮਿਸ਼ਨ ਦੀ ਮੁਲਾਕਾਤ ਤੋਂ ਬਾਅਦ ਆਇਆ ਹੈ। ਕਮਿਸ਼ਨ ਮੁਤਾਬਕ ਇਹਨਾਂ ਤਬਦੀਲੀਆਂ ਦੀ ਜ਼ਰੂਰਤ ਵੀ ਸੀ ਕਿਉਂਕਿ ਜੋ ਬਾਈਡਨ ਅਤੇ ਟਰੰਪ ਵਿਚਲੀ ਪਹਿਲੀ ਬਹਿਸ ਹਫੜਾ ਦਫੜੀ ਵਿੱਚ ਬਦਲ ਗਈ ਸੀ, ਜਿਸ ਵਿੱਚ ਰਾਸ਼ਟਰਪਤੀ ਦੁਆਰਾ ਸਾਬਕਾ ਉਪ ਰਾਸ਼ਟਰਪਤੀ ਦੀ ਗੱਲ ਵਿੱਚ ਵਿਘਨ ਪਾਇਆ ਗਿਆ ਸੀ। ਰੁਕ ਕਰਦੇ ਹਾਂ ਹੁਣ ਕੈਨੇਡਾ ਵੱਲ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਕਹਿਣਾ ਹੈ ਕਿ ਕੋਵਿਡ-19 ਮਹਾਮਾਰੀ ਦੀ ਦੂਜੀ ਲਹਿਰ ਦੌਰਾਨ ਕੈਨੇਡਾ ਦੇ ਲੋਕਾਂ ਨੂੰ ਚੋਣਾਂ ਵਿੱਚ ਜ਼ਬਰਦਸਤੀ ਧੱਕਿਆ ਜਾ ਰਿਹਾ ਹੈ। ਜੀ ਹਾਂ, ਲਿਬਰਲ ਪਾਰਟੀ ਦਾ ਕਹਿਣਾ ਹੈ ਕਿ ਅੱਜ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦੇ ਜਿਸ ਮਤੇ ਤੇ ਬਹਿਸ ਹੋਵੇਗੀ ਉਹ ਭਰੋਸੇ ਦਾ ਮੁੱਦਾ ਹੀ ਹੈ। ਅਤੇ ਨਾਲ ਹੀ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਸਪੈਸ਼ਲ ਕੋਵਿਡ-19 ਸਪੈਂਡਿੰਗ ਕਮੇਟੀ ਕਾਇਮ ਕਰਨ ਦੇ ਮਤੇ ਨਾਲ ਫੈਡਰਲ ਚੋਣਾਂ ਦਾ ਮੁੱਢ ਬੰਨਿਆ ਜਾ ਸਕਦਾ ਹੈ। ਜਸਟਿਨ ਟਰੂਡੋ ਨੇ ਇਹ ਵੀ ਕਿਹਾ ਕਿ ਕੰਜ਼ਰਵੇਟਿਵ ਪਾਰਟੀ ਕੋਵਿਡ-19 ਰਿਲੀਫ ਪ੍ਰੋਗਰਾਮਸ ਲਈ ਜਾਰੀ ਕੀਤੇ ਪਬਲਿਕ ਫੰਡਾਂ ਦੀ ਦੁਰਵਰਤੋਂ ਦੇ ਦੋਸ਼ਾਂ ਦੀ ਜਾਂਚ ਕਰਵਾਉਣ ਲਈ ਸਪੈਸ਼ਲ ਕਮੇਟੀ ਕਾਇਮ ਕਰਨ ਲਈ ਦਬਾਅ ਪਾ ਰਹੇ ਨੇ। ਅਤੇ ਇਸ ਵਿੱਚ ਵਹੀ ਚੈਰਿਟੀ ਨੂੰ ਇੱਕ ਵਾਰੀ ਦੇ ਕੇ ਵਾਪਸ ਲੈ ਗਏ ਫੰਡਾਂ ਦੀ ਜਾਂਚ ਕਰਵਾਉਣ ਦੀ ਵੀ ਗੱਲ ਕਹੀ ਜਾ ਰਹੀ ਹੈ। ਤੇ ਨਾਲ ਹੀ ਟਰੂਡੋ ਨੇ ਇਹ ਵੀ ਕਿਹਾ ਕਿ ਇਹ ਸਪਸ਼ਟ ਤੌਰ ਤੇ ਭਰੋਸੇ ਦਾ ਮਾਮਲਾ ਹੈ ਕਿਉਂਕਿ ਕੰਜ਼ਰਵੇਟਿਵ ਪਾਰਟੀ ਇਸ ਕਮੇਟੀ ਨੂੰ ਭ੍ਰਿਸ਼ਟਾਚਾਰ ਵਿਰੋਧੀ ਪੈਨਲ ਦੱਸ ਰਹੇ ਨੇ। ਕੰਜ਼ਰਵੇਟਿਵ ਆਗੂ ਐਰਨ ਓਟੋਲ ਨੇ ਆਪਣੀ ਪਾਰਟੀ ਦੇ ਵਿਰੋਧੀ ਦਿਵਸ ਮਤੇ ਬਾਰੇ ਚਰਚਾ ਕੀਤੀ ਹੈ। ਜੀ ਹਾਂ, ਉਹਨਾਂ ਨੇ ਦੱਸਿਆ ਕਿ ਹਾਊਸ ਆਫ ਕਾਮਨਸ ਵਿੱਚ ਇਸ ਮਤੇ ਤੇ ਬਹਿਸ ਹੋਣਾ ਤਕਰੀਬਨ ਤੈਅ ਹੋ ਚੁੱਕਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕੰਜ਼ਰਵੇਟਿਵ ਪਾਰਟੀ ਵੱਲੋਂ ਭ੍ਰਿਸ਼ਟਾਚਾਰ ਨੂੰ ਉਜਾਗਰ ਕਰਨ ਵਾਲੀ ਕਮੇਟੀ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਕੋਰੋਨਾ ਵਾਇਰਸ ਅਤੇ ਫਿਰ ਸੋਸ਼ਲ ਡਿਸਟੈਂਸਿੰਗ ਬਾਰੇ ਵੀ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਹੈ। Follow social distancing, mask usage, sanitation, all the measures during the pandemic, particularly with the second wave, and I have done so in every province I've been in. And in fact, I use my own experience with COVID-19 and that of our family to make sure that people are vigilant. So I respect those rules in every province I'm in, including in Alberta. Okay, so you're respecting the rules, but you're still sitting beside the Premier of the province. You were running to be Prime Minister. Your party got very upset with Prime Minister Trudeau when he crossed over to Quebec earlier in the pandemic, saying that he broke the rules. Seems quite clear to me that the rules are that you should be wearing a mask or staying 6 feet apart. Again, do you regret not following the rules in this case and showing to Canadians that you're taking this as seriously as other leaders have been? Well, Mackenzie, we were distant as we sat away from one another at a webcast event where everyone broadcasting this webcast, because there was no gathering, it was taped and webcast on the internet, and we were distanced. And coming up to the stage and leaving, we had a mask. Much like I'm doing now with you, you're not in a mask, I'm not in a mask. There's times you take your mask off and put it back on. That's what we followed that day in Alberta, and I want to commend the UCP for running probably, I think, the first very large-scale virtual political convention. And they did that out of the need to be responsible, and we will be. ਟੋਰਾਂਟੋ ਪੁਲਿਸ ਵੱਲੋਂ ਬੀਤੇ ਦਿਨੀ ਨਾਰਥ ਯਾਰਕ ਵਿੱਚ ਵਾਪਰੀ ਛੁਰੇਬਾਜ਼ੀ ਦੀ ਘਟਨਾ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਸ਼ਾਮ ਤਕਰੀਬਨ 7:30 ਵਜੇ ਪੁਲਿਸ ਨੂੰ ਬਰੁਕਬੈਂਕਸ ਡਰਾਈਵ ਤੇ ਵੈਲੀ ਵੁੱਡਸ ਰੋਡ ਇਲਾਕੇ ਵਿੱਚ ਬੁਲਾਇਆ ਗਿਆ ਅਤੇ ਮੌਕੇ ਤੇ ਪਹੁੰਚਣ ਤੇ ਪੁਲਿਸ ਨੂੰ ਟੀਵੀਪੀ ਤੇ ਯਾਰਕ ਮਿਲਸ ਕੋਲ ਇੱਕ ਵਿਅਕਤੀ ਗੰਭੀਰ ਹਾਲਤ ਵਿੱਚ ਮਿਲਿਆ। ਉਸ ਵਿਅਕਤੀ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਗਏ ਸਨ, ਜਿਸ ਤੋਂ ਬਾਅਦ ਫੌਰਨ ਉਸ ਨੂੰ ਹਸਪਤਾਲ ਲਿਜਾਇਆ ਗਿਆ। ਅੰਦਾਜ਼ੇ ਕਿ ਵਿਅਕਤੀ ਭਾਵੇਂ ਟੀਟੀਸੀ ਦੀ ਬੱਸ ਤੇ ਜ਼ਖਮੀ ਹਾਲਤ ਵਿੱਚ ਜ਼ਰੂਰ ਪਾਇਆ ਗਿਆ, ਪਰ ਉਸ ਤੇ ਬੱਸ ਵਿੱਚ ਹਮਲਾ ਨਹੀਂ ਸੀ ਕੀਤਾ ਗਿਆ। ਬਹਰਹਾਲ ਹੁਣ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ। ਆਨਲਾਈਨ ਕਿਡਸ ਫॉर ਐਜੂਕੇਸ਼ਨ ਦੇ ਤੀਜੇ ਇਵੈਂਟ ਦਾ ਪ੍ਰਬੰਧ ਵਰਚੁਅਲ ਰੂਪ ਵਿੱਚ ਕੈਲਡਨ ਟ੍ਰੇਲ ਵਿੱਚ ਕਰਵਾਇਆ ਗਿਆ। ਇਸ ਮੌਕੇ ਕੋਰੋਨਾ ਮਹਾਮਾਰੀ ਦੇ ਚੱਲ ਰਹੇ ਅਜੋਕੇ ਪ੍ਰਕੋਪ ਦੇ ਕਾਰਨ ਸਰਕਾਰੀ ਹਿਦਾਇਤਾਂ ਦੀ ਪੂਰੀ ਤਰ੍ਹਾਂ ਪਾਲਣਾ ਕਰਦੇ ਹੋਏ ਇਸ ਮੌਕੇ ਇਸ ਵਿੱਚ 25 ਦੌੜਾਕਾਂ ਵੱਲੋਂ ਹਿੱਸਾ ਲਿਆ ਗਿਆ। ਇਸ ਇਵੈਂਟ ਲਈ ਰਜਿਸਟਰ ਹੋਏ ਲਗਭਗ 150 ਦੌੜਾਕਾਂ ਨੇ ਆਪੋ ਆਪਣੇ ਰਿਹਾਇਸ਼ੀ ਘਰਾਂ ਦੇ ਨੇੜੇ ਪਾਰਕਸ, ਵਾਕਵੇਜ਼ ਅਤੇ ਟ੍ਰੇਲਾਂ ਤੇ ਦੌੜ ਕੇ ਇਸ ਇਵੈਂਟ ਵਿੱਚ ਆਪਣੀ ਸ਼ਮੂਲੀਅਤ ਦਰਜ ਕਰਵਾਈ।
खास गल यह भी रही कि कैलेडन के सिविक हॉल की विशाल पार्किंग विखे इकट्ठे हुए प्रबंधकों वालों तकरीबन $2000 का चेक नाइट स्टेबल फूड बैंक के अधिकारियों को भेंट भी किया गया। ਅਸੀਂ ਹਰੇਕ ਸਾਲ ਰਨ ਕਰਨ ਆਉਂਦੇ ਹਾਂ। ਸਾਨੂੰ ਬੜਾ ਹੀ ਇੰਜੋਇਮੈਂਟ ਹੁੰਦਾ ਰਨ ਕਰਨ ਵੇਲੇ, ਤੇ ਅਸੀਂ ਸਾਰੇ ਰਲ ਕੇ ਭੱਜਦੇ ਹਾਂ, ਪ੍ਰੈਕਟਿਸ ਕਰਦੇ ਹਾਂ, ਸਕੋਸ਼ੀਆ ਬੈਂਕ ਜਾਂਦੇ ਹਾਂ। ਜਿਵੇਂ ਅੱਜ ਅਸੀਂ ਇੱਥੇ ਇਨਲਾਈਟਨ ਕਿਡਸ ਵਾਲਿਆਂ ਦੇ ਆਏ ਹੋਏ ਹਾਂ। ਇਹ ਵੀ ਬਹੁਤ ਵਧੀਆ ਇਵੈਂਟ ਕਰਵਾਉਂਦੇ ਨੇ ਹਰੇਕ ਸਾਲ, ਤੇ ਅਸੀਂ ਇਹਨਾਂ ਦੇ ਨਾਲ ਵੀ ਜੁੜੇ ਹੋਏ ਹਾਂ। ਅਸੀਂ ਇਸ ਰਨ ਨੂੰ ਬਹੁਤ ਇੰਜੋਏ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਸਾਰਾ ਜੋ ਕੋਈ ਸਾਡਾ ਭੈਣ ਭਾਈ ਸੁਣਦਾ ਕਰਦਾ ਉਹ ਵੀ ਇਸ ਇਵੈਂਟਾਂ 'ਚ ਹਿੱਸਾ ਲਵੇ ਤੇ ਸਾਡੇ ਨਾਲ ਟੀਮ ਦੇ ਨਾਲ ਜੁਆਇਨ ਕਰ ਸਕਦਾ। ਇਹ ਬਹੁਤ ਵਧੀਆ ਜੀ ਹੈਲਥ ਇਸ਼ੂ ਨੇ ਜੀ, ਜਿਹੜੇ ਕਿ ਸਾਨੂੰ ਬੈਨੀਫਿਟ ਲੈਣੇ ਚਾਹੀਦੇ ਆ ਜੀ। ਅਸੀਂ ਅੱਜ ਸਾਡਾ ਜਿਹੜਾ ਇੱਥੇ ਆਉਣ ਦਾ ਮਕਸਦ ਕੈਲਡਨ ਟ੍ਰੇਲ ਦੇ ਉੱਤੇ ਸੀਗਾ ਕਿ ਅਸੀਂ ਹਰ ਸਾਲ ਐਕਚੁਅਲੀ ਪਿਛਲੇ 2-3 ਸਾਲ ਤੋਂ ਰਨ ਕਰਾਉਂਦੇ ਆ ਰਹੇ ਹਾਂ ਫॉर ਐਜੂਕੇਸ਼ਨ ਆਫ ਕਿਡਸ ਇੰਡੀਆ ਦੇ ਵਿੱਚ ਇੱਥੇ ਲੋਕਲ। ਤੇ ਇਸ ਸਾਲ ਇਹ ਜਿਹੇ ਹਾਲਾਤ ਹੋਣ ਕਰਕੇ ਜਿਹੜਾ ਸਭ ਨੂੰ ਪਤਾ। ਐਂਡ ਬਾਈ ਦਾ ਵੇ ਵੀ ਵਿਸ਼ ਐਵਰੀਵਨ ਕਿ ਬੀ ਸੇਫ, ਮਾਸਕ ਪਾਓ ਤੇ ਸੋਸ਼ਲ ਡਿਸਟੈਂਸ ਰੱਖੋ। ਤੇ ਉਸ ਤਹਿਤ ਇੱਥੇ ਅਸੀਂ ਵਰਚੁਅਲ ਰਨ ਕਰ ਰਹੇ ਸੀ ਐਤਕੀ, ਤੇ ਸਾਰਾ ਅਕਤੂਬਰ ਦਾ ਮਹੀਨਾ ਵਰਚੁਅਲ ਰਨ ਦੇ ਵਿੱਚ ਹੀ ਹੈਗਾ। ਆਪਣੀ ਥਾਂ ਤੇ ਜਿਹੜੇ ਸਾਡੇ ਪਾਰਟਿਸਪੈਂਟ ਹੁੰਦੇ ਆ ਹਰ ਸਾਲ ਉਹ ਆਪਣੇ ਥਾਂ ਤੇ ਕਰ ਰਹੇ ਆ। ਪਰ ਇੱਕ ਛੋਟਾ ਜਿਹਾ ਗਰੁੱਪ 25 ਤੋਂ ਘੱਟ ਬੰਦਿਆਂ ਦਾ ਜਿਹੜੇ ਸਾਡੇ ਨਾਲ ਕਲੋਜ਼ਲੀ ਜੁੜੇ ਹੋਏ ਆ, ਉਹਨਾਂ ਨੇ ਇੱਥੇ ਸੋਸ਼ਲ ਡਿਸਟੈਂਸਿੰਗ ਰੱਖਦੇ ਹੋਏ ਅੱਜ 5 ਕਿਲੋਮੀਟਰ ਦੀ ਤੇ 10 ਕਿਲੋਮੀਟਰ ਦੀ ਰਨ ਕੀਤੀ ਹੈ। ਤੇ ਕੁਛ ਸਾਡੇ ਸੱਜਣ ਆ ਗਏ ਨੇ, ਕੁਛ ਵਾਪਸ ਆ ਰਹੇ ਨੇ। ਸੋ ਇਟਸ ਨਾਟ ਅ ਵੈਰੀ ਨਾਈਸ ਐਂਡ ਸ਼ਾਈਨੀ ਡੇ, ਬਟ ਜਿਹੜਾ ਐਂਥੂਜ਼ੀਆਜ਼ਮ ਹੈ, ਜਿਹੜਾ ਲੋਕਾਂ ਦਾ ਮਾਣ ਹੈ ਤੇ ਲੋਕਾਂ ਦਾ ਜਿਹੜਾ ਇਸ ਸੰਸਥਾ ਦੇ ਪ੍ਰਤੀ ਲਗਨ ਹੈ ਉਹ ਨਜ਼ਰ ਆਉਂਦਾ। ਸਾਰੇ ਨਾਲ ਜੁੜੇ ਹੋਏ ਆ ਤੇ ਸਾਡਾ ਜਿਹੜਾ ਉਪਰਾਲਾ ਹੈ ਇਹ ਕਰਨ ਦਾ ਟੂ ਰੇਜ਼ ਫੰਡਸ ਐਂਡ ਅਵੇਅਰਨੈਸ, ਬੱਚਿਆਂ ਦੀ ਐਜੂਕੇਸ਼ਨ ਜਿੱਥੇ ਵੀ ਦੁਨੀਆ ਦੇ ਵਿੱਚ ਲੋੜ ਹੈ ਅਸੀਂ ਉੱਥੇ ਹੋਵਾਂਗੇ। ਅਸੀਂ ਹਲੇ ਇੰਨੇ ਵੱਡੇ ਨਹੀਂ ਕਿ ਬਹੁਤ ਜ਼ਿਆਦਾ ਮਦਦ ਕਰ ਸਕੀਏ, ਪਰ ਇੱਕ ਛੋਟੇ ਜਿਹੇ ਏਰੀਏ ਦੇ ਵਿੱਚ ਇੰਡੀਆ ਦੇ ਵਿੱਚ ਮਦਦ ਕਰਦੇ ਹਾਂ। ਇੱਥੇ ਜੇਨ ਐਂਡ ਫਿੰਚ ਦੇ ਵਿੱਚ ਬੱਚਿਆਂ ਦੀ ਮਦਦ ਕਰਦੇ ਹਾਂ। ਤੇ ਅਗਲੇ ਸਾਲ ਤੋਂ ਇੱਕ ਨਵਾਂ ਉਪਰਾਲਾ ਸ਼ੁਰੂ ਕਰਨ ਲੱਗੇ ਹਾਂ। ਜੇ ਕੋਈ ਪਾਰਟਿਸਿਪੇਟ ਕਰਨਾ ਚਾਹੇ ਕਿ ਜਿਹੜੇ ਇੰਡੀਜੀਨਸ ਬੱਚੇ ਹੈ ਜਾਂ ਹੋਰ ਜਿਹੜੇ ਸੋਸ਼ਲੀ ਜਾਂ ਇਕਨੋਮਿਕਲੀ ਵੀਕ ਬੱਚੇ ਹੈ, ਉਹਨਾਂ ਦੇ ਵਾਸਤੇ ਇੱਕ ਸਕਾਲਰਸ਼ਿਪ ਸ਼ੁਰੂ ਕਰਨ ਲੱਗੇ ਹਾਂ $500 ਦੀ ਫॉर ਵੀ ਟੂ ਸਟਾਰਟ ਵਿਦ। ਤੇ ਜਿਹੜਾ ਵੀ ਬੰਦੇ ਸਾਡੇ ਸਾਥ ਦੇਣਾ ਚਾਹਣ ਦੇ ਕੈਨ ਕੰਟੈਕਟ ਅਸ। ਅੱਜ ਜੀ ਇਨਲਾਈਟ ਕਿਡਸ ਵਾਲਿਆਂ ਨੇ ਇਹ ਆਪਣੀ ਆਯੋਜਿਤ ਕੀਤੀ ਹੈਗੀ ਆ ਦੌੜ। ਇਹਦੇ ਵਿੱਚ 5 ਕਿਲੋਮੀਟਰ 10 ਕਿਲੋਮੀਟਰ ਦਾ ਇਹਨਾਂ ਨੇ ਅੱਜ ਰੱਖਿਆ। ਤੇ ਜਦ ਕਿ ਇਹਦੇ ਵਿੱਚ ਦੌੜਨ ਵਾਲੇ ਦੌੜਾਕ ਜਿਹੜੇ ਆ ਉਹ ਹਾਫ ਮੈਰਾਥਨ ਪਹਿਲਾਂ ਲਾਉਂਦੇ ਰਹੇ ਆ, ਤੇ ਐਰਕੀ ਇਹਨਾਂ ਨੇ ਜਿਹੜੀ ਸਕੋਸ਼ੀਆ ਵਾਟਰਫਰੰਟ ਵਾਲੀ ਹੈਗੀ ਆ ਫੁੱਲ ਮੈਰਾਥਨ ਐਰਕੀ ਉਹ ਲਾਈ ਆ ਬਾਈ ਪਾਰਟਸ। ਤੇ ਅੱਜ ਵੀ 25-30 ਜਾਣੇ ਮੇਰੇ ਖਿਆਲ 'ਚ ਸਵੇਰੇ ਹੈਗੇ ਜਦੋਂ ਚੱਲੇ ਹਾਂ ਇੱਥੋਂ ਆਪਣੇ ਦੌੜ ਨੂੰ ਚੱਲਣ, ਤੇ ਹੁਣ ਲਾ ਕੇ ਵਾਪਸ ਆਏ ਹਾਂ। ਤੇ ਕਰੋਨਾ ਦੇ ਇਸ ਦੌਰ ਦੇ ਵਿੱਚ ਮੈਂ ਸਮਝਦਾ ਕਿ ਇਹ ਬੜਾ ਵੱਡਾ ਬਹੁਤ ਵਧੀਆ ਉਪਰਾਲਾ ਹੈ ਇਹ ਜਿਹੜਾ ਪਾਲ ਬੈਂਸ ਹੁਣਾਂ ਨੇ ਇਨਲਾਈਟ ਕਿਡਸ ਐਸੋਸੀਏਸ਼ਨ ਵੱਲੋਂ ਕੀਤਾ ਹੈ। ਬੱਚਿਆਂ ਦੀ ਐਜੂਕੇਸ਼ਨ ਵਾਸਤੇ ਇਹ ਸੰਸਥਾ ਕੰਮ ਕਰਦੀ ਹੈਗੀ ਆ। ਤੇ ਜਿਹੜੇ ਐਜੂਕੇਸ਼ਨ ਦੇ ਵਿੱਚ ਜਿਹੜੇ ਨੀਡੀ ਬੱਚੇ ਹੈਗੇ ਪਰਸਨਸ ਹੈਗੇ ਆ ਉਹਨਾਂ ਦੀ ਹੈਲਪ ਕਰਦੀ ਆ। ਐਰਕੀ ਕਰੋਨਾ ਦੇ ਵਿੱਚ ਮੈਂ ਸਮਝਦਾ ਕਿ ਜੇ 25-30 ਲੋਕ ਵੀ ਇੱਥੇ ਆਏ ਆ ਇਹਦੇ ਵਿੱਚ ਹਿੱਸਾ ਲੈਣ ਤੇ ਇਹ ਵੀ ਬੜੀ ਵੱਡੀ ਗੱਲ ਆ। ਓਨਟਾਰੀਓ ਵਿੱਚ ਫੋਰਡ ਸਰਕਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਨਵੇਂ ਸਕੂਲਾਂ ਦਾ ਨਿਰਮਾਣ ਕਰਨ ਲਈ ਅਤੇ ਨਾਲ ਹੀ ਪੁਰਾਣੇ ਸਕੂਲਾਂ ਨੂੰ ਅਪਗ੍ਰੇਡ ਕਰਨ ਲਈ ਤਕਰੀਬਨ $550 ਮਿਲੀਅਨ ਨਿਵੇਸ਼ ਕੀਤੇ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਨਾਲ ਆਧੁਨਿਕ ਤੇ ਸਮੇਂ ਦੇ ਹਾਂ ਦੇ ਕਲਾਸਰੂਮਸ ਤਿਆਰ ਹੋਣਗੇ ਤੇ ਲਾਇਸੈਂਸਸ਼ੁਦਾ ਚਾਈਲਡ ਕੇਅਰ ਸੈਂਟਰਸ ਦੀ ਵੀ ਨੁਹਾਰ ਬਦਲੇਗੀ। ਪ੍ਰੀਮੀਅਰ ਡਗ ਫੋਰਡ ਤੇ ਸਿੱਖਿਆ ਮੰਤਰੀ ਸਟੀਫਨ ਲੀਚੇ ਵੱਲੋਂ ਬੀਤੇ ਦਿਨੀ ਇਸ ਦਾ ਖਾਸ ਤੌਰ ਤੇ ਐਲਾਨ ਕੀਤਾ ਗਿਆ, ਜਿਸ ਦੌਰਾਨ ਫੋਰਡ ਦਾ ਕਹਿਣਾ ਸੀ ਕਿ ਉਹਨਾਂ ਦੀ ਸਰਕਾਰ ਵਿਦਿਆਰਥੀਆਂ ਦੀ ਸਫਲਤਾ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਇਸ ਦੇ ਲਈ ਉਹ ਆਪਣੇ ਸਕੂਲ ਦੀ ਦਿੱਖ ਸਵਾਰਨ ਲਈ ਅਤੇ ਵਿਦਿਆਰਥੀਆਂ ਤੇ ਸਟਾਫ ਦੀ ਪਹੁੰਚ ਬਿਹਤਰੀਨ ਕਲਾਸਰੂਮਸ ਤੱਕ ਕਰਵਾਉਣ ਲਈ ਪੂਰੀ ਕੋਸ਼ਿਸ਼ ਕਰ ਰਹੇ ਨੇ। ਜੀ ਹਾਂ, ਇਹਨਾਂ ਕਲਾਸਰੂਮਸ ਵਿੱਚ ਆਧੁਨਿਕ ਵੈਂਟੀਲੇਸ਼ਨ ਸਿਸਟਮਸ ਅਤੇ ਨਾਲ ਹੀ ਹਾਈ ਸਪੀਡ ਇੰਟਰਨੈਟ ਵਰਗੀਆਂ ਸਹੂਲਤਾਂ ਵੀ ਵਿਦਿਆਰਥੀਆਂ ਨੂੰ ਅਧਿਆਪਕਾਂ ਨੂੰ ਮੁਹੱਈਆ ਕਰਵਾਈਆਂ ਜਾਣਗੀਆਂ। ਉਸਾਰੀ ਦੌਰਾਨ ਇਹਨਾਂ ਪ੍ਰੋਜੈਕਟਸ ਕਾਰਨ ਸੈਂਕੜੇ ਲੋਕਾਂ ਨੂੰ ਰੋਜ਼ਗਾਰ ਮਿਲੇਗਾ, ਜਿਸ ਤਰ੍ਹਾਂ ਹੀ ਅਰਥਚਾਰੇ ਦੀ ਸਥਿਤੀ ਵੀ ਮਜ਼ਬੂਤ ਹੋਏਗੀ। ਲੀਚੇ ਨੇ ਵੀ ਕਿਹਾ ਕਿ ਇਹਨਾਂ ਨਵੇਂ ਪ੍ਰੋਜੈਕਟਸ ਨਾਲ 16,000 ਨਵੀਆਂ ਸਟੂਡੈਂਟ ਲਰਨਿੰਗ ਸਪੇਸਿਸ ਕਾਇਮ ਹੋਣਗੀਆਂ ਤੇ 870 ਨਵੇਂ ਲਾਇਸੈਂਸਸ਼ੁਦਾ ਚਾਈਲਡ ਕੇਅਰ ਸੈਂਟਰਸ ਤਿਆਰ ਹੋਣਗੇ।
ਜਿਨ੍ਹਾਂ ਸਕੂਲ ਬੋਰਡਸ ਵਿੱਚ ਇਹ ਪ੍ਰੋਜੈਕਟ ਸ਼ੁਰੂ ਕੀਤੇ ਜਾਣਗੇ ਉਹਨਾਂ ਨੂੰ ਸਿੱਖਿਆ ਮੰਤਰਾਲੇ ਵੱਲੋਂ ਤਕਰੀਬਨ 30 ਅਕਤੂਬਰ 2020 ਤੱਕ ਜਾਣੂ ਕਰਵਾਇਆ ਜਾਏਗਾ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਸਾਲ 2020 ਤੇ 21 ਲਈ ਪ੍ਰੋਵਿੰਸ ਅੰਦਰ 20 ਨਵੇਂ ਸਕੂਲ ਬਣਾਉਣ ਅਤੇ 8 ਸਕੂਲ ਜੋੜਨ ਲਈ $550 ਮਿਲੀਅਨ ਦੇ ਨਿਵੇਸ਼ ਕਰਨ ਦਾ ਐਲਾਨ ਕੀਤਾ ਹੈ। ਜੀ ਹਾਂ, ਨਾਲ ਹੀ ਇਸ ਤੋਂ ਫੋਰਡ ਨੇ ਇਹ ਵੀ ਦੱਸਿਆ ਕਿ ਲੋਕਲ ਬਿਜ਼ਨਸ ਅਤੇ ਫਿਰ ਬਿਜ਼ਨਸ ਦੇ ਵਾਧੇ ਲਈ ਵੀ ਫੰਡ ਜਾਰੀ ਕੀਤਾ ਜਾ ਚੁੱਕਿਆ ਹੈ। ਉਹਨਾਂ ਨੇ ਵੀ ਕਿਹਾ ਕਿ ਸਕੂਲਾਂ ਵਿੱਚ ਵਿਦਿਆਰਥੀਆਂ ਤੇ ਅਧਿਆਪਕਾਂ ਲਈ ਵੀ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ। We will continue to be there for our students, for our teachers, and for our school boards, both today and for years to come. I don't think the guidelines can be any clearer. We have Dr. Etches from Ottawa on side, Dr. DeVilla from Toronto, we have York, we have Peel, we have all the chief medical officers, and yes, you can find a few docs that will disagree all the time. We find all the time a certain group of them, and you know, if I followed some of the advice that I heard from those same people at the beginning, it would be a real disaster. You know, so I could look at it both ways, but I have to take the advice of the chief medical officer, which I have, and move forward with it. But it's very clear. I don't want to. I'm not canceling Halloween. What we're highly recommending: do not go door to door in the hotspot areas. And we've seen it. And if we didn't act quickly, by the way, in Ottawa, I had a good briefing with Dr. Brown. And, you know, if we didn't act, we'd be going over the edge right now in Ottawa, as he mentioned. So I'm glad we made the decisions that we made to keep the people of Ottawa safe. They aren't easy decisions, I'll tell you that. ਓਨਟਾਰੀਓ ਦੇ ਸਿੱਖਿਆ ਮੰਤਰੀ ਸਟੀਫਨ ਲੀਚੇ ਵੱਲੋਂ ਪ੍ਰੋਵਿੰਸ ਸਰਕਾਰ ਵੱਲੋਂ ਸਕੂਲਾਂ ਦੇ ਵਿਕਾਸ ਅਤੇ ਫਿਰ ਵਾਧੇ ਲਈ ਬਣਾਈਆਂ ਰਣਨੀਤੀਆਂ ਬਾਰੇ ਖਾਸ ਖੁਲਾਸਾ ਕੀਤਾ ਗਿਆ। ਇਸ ਕਾਨਫਰੰਸ ਦੌਰਾਨ ਟੋਰਾਂਟੋ ਸਕੂਲ ਬੋਰਡ ਅਤੇ ਕੈਥੋਲਿਕ ਜ਼ਿਲ੍ਹਾ ਸਕੂਲ ਬੋਰਡ ਦੇ ਟਰਸਟੀ ਮਾਰੀਆ ਰਿਜ਼ੋ ਵੀ ਸ਼ਾਮਲ ਹੋਏ। And I just want to say, before I start, I want to just first off recognize Trustee Rizzo, Director Dr. Brown, and someone who has known me for many years. The principal of this school is a former educator of mine, Mrs. Bellissimo, who has been inspiring young women and men for a generation. And Ms. Bellissimo, it is amazing to see you present here at the school and to see you inspiring so many young people as you did for me. So thank you. As you know, we are in the middle of a pandemic, and we remain squarely focused on the safety of our kids and the quality of their learning. Good government thinks ahead, keeps their eye on the ball in the immediate term while continuing to focus for the medium and long term and to plan forward. And we must ensure our schools remain safe, our classrooms are modernized, and that we uphold the highest standards for your kids. We know schools are centers of learning, discovery, and development. They are a safe space for our kids, a place to meet a friend, to build character, and to discover one's vocation. We know parents expect our schools to be improved and state of the art. And that is why in the summer, the Premier announced an investment in the future of our young people in this province, over $500 million investment to build new schools, to renovate existing ones, and to expand access to childcare for working moms and dads. Now more than ever, it's important to get these projects off the ground. Our government is accelerating another investment of $550 million today to ensure schools are in top shape, with 8 permanent additions, including right here at Laredo Abbey, 20 new schools, and 870 additional and affordable childcare spaces for parents. Our investment announced today will help create nearly 16,000 new student learning spaces, spaces that meet the highest and safest standards, which we know from COVID-19 is priority number 1. Today's $550 million investment is for this year alone, part of a much larger 10-year, $12 billion investment to rebuild Ontario schools. That's supported by over $1.3 billion every single year to maintain our schools. Now we're supporting the next generation by building new schools right across this province. Nous construisons des nouvelles écoles à travers toute la province. Here at Laredo Abbey, this historic school will receive, as noted by the Premier, $24 million to upgrade the existing building, expand 620 new student spaces, and improve this facility for the next generation. Now, parents have been a strong voice for this school. Your greatest champion in the Ontario Legislature is my friend Robin Martin, your MPP. She has not rested until this project received the approval it deserves, and for that I know our community here in Toronto and across our province is grateful. We have more work to do, but I'm proud that throughout this pandemic, our Premier has now twice announced nearly $1 billion in investment to ensure our schools are modern, state-of-the-art, with the technology and internet, and that have more childcare spaces available to more working people.
Thank you, and it's now a pleasure to invite up to the podium the Toronto Catholic School Board trustee from North York, Maria Rizzo. ਪੀਲ ਪੁਲਿਸ ਨੇ ਪਿਛਲੇ ਇੱਕ ਹਫ਼ਤੇ ਦੌਰਾਨ ਮਿਸੀਸਾਗਾ ਅਤੇ ਫਿਰ ਬ੍ਰੈਂਪਟਨ ਵਿੱਚ ਘੱਟੋ-ਘੱਟ 5 ਸ਼ੱਕੀ ਵਿਅਕਤੀਆਂ ਨੂੰ ਗੈਰ ਕਾਨੂੰਨੀ ਬੰਦੂਕਾਂ ਅਤੇ ਫਿਰ ਨਸ਼ਿਆਂ ਦੇ ਨਾਲ ਗ੍ਰਿਫਤਾਰ ਕੀਤਾ। ਜੀ ਹਾਂ, ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੀ ਉਮਰ 18 ਤੋਂ 22 ਸਾਲ ਦੇ ਦਰਮਿਆਨ ਹੈ। ਗੌਰਤਲਬ ਹੈ ਕਿ ਜਦੋਂ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ ਤਾਂ ਇਸ ਦੌਰਾਨ ਅਸਲਾ ਅਤੇ ਫਿਰ ਨਸ਼ੇ ਬਰਾਮਦ ਕੀਤੇ ਗਏ। ਗੱਲ ਕਰਦੇ ਹਾਂ ਆਸਟ੍ਰੇਲੀਆ ਦੀ, ਜਿੱਥੇ ਸਭ ਤੋਂ ਵੱਡੇ ਸ਼ਹਿਰਾਂ ਵਿੱਚੋਂ ਇੱਕ ਪਰਥ ਸ਼ਹਿਰ ਵਿੱਚ ਪੈਂਦੇ ਗੁਰਦੁਆਰਾ ਸਾਹਿਬ ਬੈਨਟ ਸਪ੍ਰਿੰਗਸ ਦੀ ਕਮੇਟੀ ਵੱਲੋਂ ਪੰਜਾਬ ਵਿੱਚ ਕਿਸਾਨਾਂ ਦੇ ਚੱਲ ਰਹੇ ਅੰਦੋਲਨ ਦੇ ਹਿਮਾਇਤ ਵਿੱਚ ਇੱਕ ਅਹਿਮ ਵਿਚਾਰ ਚਰਚਾ ਦਾ ਪ੍ਰਬੰਧ ਕੀਤਾ ਗਿਆ। ਇਸ ਵਿੱਚ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਪੇਸ਼ ਕੀਤੇ ਤੇ ਨਾਲ ਹੀ ਕਿਸਾਨਾਂ ਦੇ ਹੱਕ ਵਿੱਚ ਬੋਲਦਿਆਂ ਹੋਇਆਂ ਸਭ ਬੁਲਾਰਿਆਂ ਨੇ ਇਹਨਾਂ ਖੇਤੀ ਕਾਨੂੰਨਾਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਭਾਰਤ ਸਰਕਾਰ ਨੂੰ ਖੇਤੀ ਸੁਧਾਰਾਂ ਲਈ ਬਣਾਏ ਕਾਲੇ ਕਾਨੂੰਨਾਂ ਤੇ ਮੁੜ ਤੋਂ ਵਿਚਾਰ ਕਰਨ ਲਈ ਅਪੀਲ ਕੀਤੀ ਹੈ। ਇਸ ਦੇ ਨਾਲ ਹੀ ਇਹ ਵੀ ਸੁਝਾਅ ਦਿੱਤਾ ਗਿਆ ਕਿ ਆਸਟ੍ਰੇਲੀਆ ਦੇ ਫੈਡਰਲ ਤੇ ਲੋਕਲ ਮੈਂਬਰ ਪਾਰਲੀਮੈਂਟ ਨੂੰ ਵੀ ਮਿਲ ਕੇ ਇਹਨਾਂ ਕਾਨੂੰਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ। ਇਸ ਇਕੱਠ ਵਿੱਚ 2 ਮਤੇ ਵੀ ਪਾਸ ਕੀਤੇ ਗਏ, ਜਿਸ ਵਿੱਚ ਭਾਰਤ ਸਰਕਾਰ ਵੱਲੋਂ ਸਤੰਬਰ 2020 ਵਿੱਚ ਪਾਸ ਕੀਤੇ ਗਏ ਖੇਤੀ ਉਪਜਾਂ ਨਾਲ ਸੰਬੰਧਿਤ 3 ਕਾਨੂੰਨਾਂ ਨੂੰ ਰੱਦ ਕਰਨਾ ਸ਼ਾਮਿਲ ਸੀ ਅਤੇ ਨਾਲ ਹੀ ਸਮਾਜ ਦੇ ਸਭ ਵਰਗਾਂ ਨੂੰ ਇੱਕ ਮੁਠਤਾ ਨਾਲ ਚੱਲ ਰਹੇ ਕਿਸਾਨ ਸੰਘਰਸ਼ ਦਾ ਸਹਿਯੋਗ ਕਰਨ ਬਾਰੇ ਵੀ ਕਿਹਾ ਗਿਆ। ਹੁਣ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਜੇਕਰ ਤੁਸੀਂ ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਭੇਜਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਤਾਂ ਬਹੁਤ ਹੀ ਸੌਖਾ ਤਰੀਕਾ ਹੈ। ਜੀ ਹਾਂ, ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਸਾਡਾ ਈਮੇਲ ਪਤਾ ਹੈ info@cktimekv.com। ਤੇ ਫਿਲਹਾਲ ਵਰਲਡ ਨਿਊਜ਼ ਵਿੱਚ ਬਸ ਨਹੀਂ, ਅਤੇ ਮੈਨੂੰ ਯਾਨੀ ਪੁਲੰਦਰ ਸਿੰਘ ਵਿਰਮਾਨੀ ਅਤੇ ਮੈਨੂੰ ਮਨਵਿੰਦਰ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।